ਹਾਂਜੀ ਨਮਸਕਾਰ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ 'ਤੇ ਸਾਗਰ ਜੀ ਬਲੌਗਸ। ਬੈਦਾ ਫਿਲਮ ਦਾ ਤੁਹਾਨੂੰ ਦੇਣ ਲੱਗੇ ਰਿਵਿਊ ਕਿ ਕੀ ਚੱਕਰ ਆ, ਕਾਹਤੋਂ ਫਿਲਮ ਬਣਾਈ ਹੈ ਅਤੇ ਕੀ ਨਹੀਂ। ਅਤੇ ਕਰਦੇ ਹਾਂ ਸ਼ੁਰੂ। ਬੈਦਾ ਫਿਲਮ ਵਿੱਚ ਆਪਣੇ ਜੋਨਵਰ ਰਹਿਮ ਜੀ ਹੈਗੇ ਨੇ, ਜਿਹਨਾਂ ਨਾਮ ਹੈਗਾ ਜੀ ਵਿੱਚ ਫਿਲਮ ਦੇ ਅਭਿਮਨਿਊ। ਵਿੱਚ ਇਹਨਾਂ ਦੀ ਹੈਗੀ ਹੈ ਜੀ ਤਮੰਨਾ ਭਾਟੀਆ ਦਾ ਥੋੜ੍ਹਾ ਜਿਹਾ ਰੋਲ ਹੀ ਹੈਗਾ, 15 ਕੁ ਮਿੰਟ ਦਾ, ਅਤੇ ਸਿਰਫ ਹੈਗਾ ਸੀਗਾ ਜੀ। ਅਤੇ ਫਿਲਮ ਵਿੱਚ ਤਮੰਨਾ ਭਾਟੀਆ ਨਾਮ ਹੈਗਾ ਜੀ ਰਾਸ਼ੀ। ਫਿਲਮ ਵਿੱਚ ਕੁੜੀ ਹੈਗੀ ਆ ਬੈਦਾ, ਬੈਦਾ ਇਹਨਾਂ ਦੀ ਜਾਤ ਹੁੰਦੀ ਕੁੜੀ ਦੀ, ਅਤੇ ਕੁੜੀ ਦਾ ਨਾਮ ਵੀ ਹੁੰਦਾ ਬੈਦਾ, ਠੀਕ ਹੈ ਜੀ। ਬੈਦਾ ਇੱਕ ਜਾਤ ਹੁੰਦੀ ਹੈ, ਠੀਕ ਹੈ ਜੀ। ਅਤੇ ਉਹਦੇ 'ਚੋਂ ਆਹ ਬੰਦਾ ਜਿਹੜਾ ਆ ਗਿਆ ਜੀ, ਇਹਦਾ ਨਾਮ ਹੈਗਾ ਪ੍ਰਧਾਨ। ਇਹ ਹੁੰਦਾ ਜੀ ਆਪਣੇ ਰਾਜਸਥਾਨ ਦਾ ਇੱਕ ਬੁਰਮੇਰ ਜਿਹੜਾ ਹੈਗਾ ਆ ਸ਼ਹਿਰ ਦਾ ਵਿੱਚ ਹੁੰਦਾ ਪ੍ਰਧਾਨ। ਇਹਦਾ ਨਾਮ ਹੁੰਦਾ ਜਤਿੰਦਰ, ਠੀਕ ਹੈ ਜੀ। ਇੱਕ ਹੁੰਦਾ ਜੀ ਇਹਦਾ ਛੋਟਾ ਭਰਾ, ਇਹਦੇ ਨਾਲ ਜਿਹੜਾ ਕਿ ਇਹਦੇ ਹੱਲਾਸ਼ੇਰੀ ਦੇ ਨਾਲ ਬੜੇ ਗਲਤ ਕੰਮ ਕਰਦਾ ਹੁੰਦਾ ਜੀ। ਹੁਣ ਵਿੱਚ ਆ ਗਏ ਜੀ ਆਪਣੇ ਬੋਬੀ ਦਿਓਲ ਦੀ ਫਿਲਮ ਵਾਲਾ ਬੰਦਾ, ਹਾਂ ਦੇਖ ਲਓ ਆਸ਼ੀਸ਼ ਵਿਦਿਆਰਥੀ ਜੀ, ਇਹ ਵੀ ਹੈਗੇ ਨੇ ਫਿਲਮ ਵਿੱਚ। ਜਤਿੰਦਰ ਜਿਹੜਾ ਹੈਗਾ ਪ੍ਰਧਾਨ, ਉਹਦੇ ਡੈਡੀ ਦਾ ਰੋਲ ਅਦਾ ਕਰ ਰਹੇ। ਹੁਣ ਵਿੱਚ ਹੈ ਕੀ ਹੈਗਾ ਜਾਂ ਕਿ ਜਿਹੜਾ ਕਿ ਫਿਲਮ ਦੇ ਵਿੱਚ ਕਿਉਂ ਬਣਾਈ ਆ ਕਿਉਂ ਨਹੀਂ, ਤੁਹਾਨੂੰ ਦੱਸਦਾ ਹਾਂ। ਕਰਦੇ ਹਾਂ ਸ਼ੁਰੂ। ਅਤੇ ਚੈਨਲ ਦੇ ਜੇ ਨਵੇਂ ਆਏ ਨੇ, ਲਾਈਕ ਕਰਨ, ਸਬਸਕ੍ਰਾਈਬ ਕਰਨ ਅਤੇ ਬੈਲ ਆਈਕਨ ਨੂੰ ਔਨ ਕਰ ਲੈਣ। ਫਿਲਮ ਵਿੱਚ ਹੁੰਦਾ ਕੀ ਹੈਗਾ ਆ ਜੀ, ਫਿਲਮ ਵਿੱਚ ਦਿਖਾਇਆ ਗਿਆ ਆ ਕਿ ਇੱਕ ਰਾਜਸਥਾਨ ਦੇ ਸ਼ਹਿਰ ਬਰਮੋਰ ਵਿੱਚ ਆਪਣੇ ਬੇਦਾ ਨਾਂ ਦੀ ਕੁੜੀ, ਇੱਕ ਉਹਦੀ ਵੱਡੀ ਭੈਣ ਜਿਹਨੂੰ ਇਹ ਜੀਜੀ ਕਹਿੰਦੀ ਹੁੰਦੀ, ਅਤੇ ਇੱਕ ਇਹਦਾ ਭਰਾ ਹੁੰਦਾ ਤੰਨੂ ਨਾਂ ਦਾ ਮੁੰਡਾ, ਤਿੰਨੇ ਜਾਣੇ ਇਕੱਠੇ ਰਹਿੰਦੇ ਹੁੰਦੇ ਆ। ਅਤੇ ਉੱਥੇ ਹੁੰਦਾ ਕੀ ਹੈਗਾ ਆ, ਪ੍ਰਧਾਨ ਜਿਹੜਾ ਹੁੰਦਾ ਜਤਿੰਦਰ ਆਹ ਵਾਲਾ ਜੀ, ਇਹਦਾ ਚੱਲਦਾ ਹੁੰਦਾ ਜੀ ਰਾਜ। ਜਿਹੜਾ ਜਿਹੜੀ ਕੁੜੀ ਜਿੱਦਾਂ ਛੋਟੀ ਜਾਤ ਦੀ ਆ ਅਤੇ ਮੁੰਡਾ ਵੱਡੀ ਜਾਤ ਦਾ ਆ, ਉਹ ਆਪਸ 'ਚ ਵਿਆਹ ਨਹੀਂ ਕਰ ਸਕਦੇ। ਅਤੇ ਜਿਹੜਾ ਮੁੰਡਾ ਆ ਛੋਟੀ ਜਾਤ ਦਾ ਆ ਅਤੇ ਕੁੜੀ ਵੱਡੀ ਜਾਤ ਦੀ ਆ, ਉਹ ਵੀ ਆਪਸ 'ਚ ਵਿਆਹ ਨਹੀਂ ਕਰ ਸਕਦੇ। ਕੁੱਲ ਮਿਲਾ ਕੇ ਉੱਚੀ ਜਾਤ ਵਾਲੇ ਦਾ ਵਿਆਹ ਉੱਚੀ ਜਾਤ ਵਾਲੇ ਨਾਲ ਕਰਾਉਣਗੇ, ਨੀਵੀਂ ਜਾਤ ਵਾਲੇ ਦਾ ਵਿਆਹ ਨੀਵੀਂ ਜਾਤ ਵਾਲੇ ਨਾਲ ਕਰਾਉਣਗੇ। ਤਾਂ ਇਹ ਸੀਗਾ ਪ੍ਰਧਾਨ ਦਾ ਰੂਲ। ਅਤੇ ਪ੍ਰਧਾਨ ਦੀ ਰੂਲ ਕਰਕੇ ਪ੍ਰਧਾਨ ਦੀ ਗੱਲਬਾਤ ਠੁੱਕ ਪੂਰੀ ਸੀ। ਅਤੇ ਜਿੱਦਾਂ ਵੀ ਕੋਈ ਵੀ ਸੀਗਾ ਛੋਟੀ ਜਾਤ ਦਾ ਵੱਡੀ ਜਾਤ ਦੇ ਨਾਲ ਵਿਆਹ ਕਰਾ ਲਏ, ਤਾਂ ਪ੍ਰਧਾਨ ਨੂੰ ਜਦੋਂ ਉੱਥੇ ਜਾ ਕੇ ਮੂੰਹ ਢੱਕ ਕੇ ਜਾਂਦੇ ਆ ਅਤੇ ਦੋਵਾਂ ਮੁੰਡੇ ਨੂੰ ਅਤੇ ਕੁੜੀ ਨੂੰ ਵੀ ਮਾਰ ਦਿੰਦੇ ਆ, ਜੇ ਬਹੁਤੀ ਹੱਦ ਕਰਨੀ ਹੋਵੇ ਤਾਂ ਉਹਨਾਂ ਦੇ ਸਾਰੇ ਟੱਬਰ ਨੂੰ ਵੀ ਮਾਰ ਦਿੰਦੇ ਆ, ਅਤੇ ਇਹਨਾਂ ਨੂੰ ਕੋਈ ਵੀ ਰੋਕਣ ਵਾਲਾ ਉੱਥੇ ਨਹੀਂ ਸੀ। ਹੁਣ ਹੁੰਦਾ ਕੀ ਹੈਗਾ, ਫਿਲਮ ਦੇ ਸਟਾਰਟਿੰਗ ਵਿੱਚ ਜਿਹੜਾ ਜਤਿੰਦਰ ਪ੍ਰਧਾਨ ਜਾਂਦਾ ਆ ਅਤੇ ਉੱਥੇ ਵਿਆਹ ਹੁੰਦਾ ਆ, ਉੱਥੇ ਹੁੰਦੀ ਆ ਜੀ ਬੇਦਾ, ਬੇਦਾ ਦੀ ਵੱਡੀ ਭੈਣ ਅਤੇ ਬੇਦਾ ਦਾ ਭਰਾ, ਯਾਨੀ ਕਿ ਸ਼ਹਿਰ ਵਿੱਚ ਸਾਰਿਆਂ ਇਕੱਠੇ ਹੋਏ ਹੁੰਦੇ ਆ। ਅਤੇ ਉਸ ਵਿਆਹ 'ਤੇ ਜਤਿੰਦਰ ਪ੍ਰਧਾਨ ਆ ਕੇ ਆਪਣੇ ਭਰਾ ਨਾਲ ਉੱਚੀ ਜਾਤ ਵਾਲੀ ਕੁੜੀ ਨੂੰ ਮਾਰ ਦਿੰਦਾ ਅਤੇ ਨੀਵੀਂ ਜਾਤ ਵਾਲੇ ਮੁੰਡੇ ਨੂੰ ਵੀ ਮਾਰ ਦਿੰਦਾ ਅਤੇ ਉਹਨਾਂ ਦੇ ਘਰਦਿਆਂ ਨੂੰ ਮਾਰ ਦਿੰਦਾ। ਉੱਥੇ ਬੇਦਾ ਦੀ ਵੱਡੀ ਭੈਣ ਕਹਿੰਦੀ ਆ ਕੋਈ ਰਕਸ਼ਸ ਆਊਗਾ ਸਾਨੂੰ ਬਚਾਊਗਾ, ਠੀਕ ਹੈ ਜੀ। ਉਸ ਡਾਇਲੋਗ ਤੋਂ ਬਾਅਦ ਹੁੰਦਾ ਕੀ ਹੈਗਾ ਆ, ਜੋਨਵਰ ਰਹਿਮ ਦੀ ਦਿਖਾਉਂਦੇ ਆ ਜੀ ਐਂਟਰੀ। ਜੋਨਵਰ ਰਹਿਮ ਦੀ ਜਦੋਂ ਐਂਟਰੀ ਦਿਖਾਉਂਦੇ ਦਿਲ ਖੁਸ਼ ਹੋ ਜਾਂਦਾ ਮੇਰਾ ਜੀ। ਜੋਨਵਰ ਰਹਿਮ ਦੀ ਐਂਟਰੀ ਦਿਖਾਉਂਦੇ ਆ ਕਿ ਜੋਨਵਰ ਰਹਿਮ ਕਸ਼ਮੀਰ ਦੇ ਵਿੱਚ ਪੋਸਟਿੰਗ ਉਹਦੀ ਹੈਗੀ ਆ, ਅਤੇ ਉਹਨੂੰ ਭੇਜਿਆ ਹੁੰਦਾ ਆ ਕਿ ਸਾਰੀ ਇਨਫੋਰਮੇਸ਼ਨ ਲਿਆਉਣੀ ਆ। ਅਤੇ ਇੱਕ ਬੰਦਾ ਜਿਹੜਾ ਹੈਗਾ ਰਿਆਜ਼ਤ ਨਾਂ ਦਾ ਬੰਦਾ, ਉਹਨੂੰ ਜਿੰਦਾ ਲਿਆਉਣਾ ਕਿਉਂਕਿ ਇਨਫੋਰਮੇਸ਼ਨ ਬਹੁਤ ਹੁੰਦੀ ਰਿਆਜ਼ਤ ਕੋਲ। ਬਟ ਜੋਨ ਇਬ੍ਰਾਹਿਮ ਇਸ ਕਰਕੇ ਜਦੋਂ ਉੱਥੇ ਜਾਂਦਾ ਆ ਇੱਕ ਡਾਕਟਰ ਬਣ ਕੇ ਜਾਂਦਾ ਆ, ਅਤੇ ਉਹਨੂੰ ਉੱਥੇ ਦੀ ਐਂਟਰੀ ਮਿਲ ਜਾਂਦੀ ਆ ਕਸ਼ਮੀਰ ਦੇ ਵਿੱਚ, ਜਿਹੜੀ ਦੂਜੀ ਹੈਗੀ ਫੋਰਸ ਪਾਕਿਸਤਾਨ ਦੀ, ਉਹਨਾਂ ਵਿੱਚ ਐਂਟਰੀ ਮਿਲ ਜਾਂਦੀ ਆ। ਅਤੇ ਜੋਨ ਇਬ੍ਰਾਹਿਮ ਉੱਥੇ ਜਾ ਕੇ ਡਾਕਟਰ ਦਾ ਰੋਲ ਬੜਾ ਵਧੀਆ ਅਦਾ ਕਰਦਾ। ਇੰਨੇ ਵਿੱਚ ਇੰਡੀਅਨ ਫੋਰਸ ਵਾਲੇ ਸਾਰੇ ਜਿਨ੍ਹਾਂ ਨੇ ਆਪਣੇ ਸੈਟੇਲਾਈਟ ਛੱਡੀ ਹੁੰਦੀ ਆ ਉਸ ਰਾਹੀਂ ਉਹ ਦੇਖ ਲੈਂਦੇ ਆ ਕਿ ਜੋਨ ਇਬ੍ਰਾਹਿਮ ਅੰਦਰ ਪਹੁੰਚ ਗਿਆ ਆ, ਅਤੇ ਉਹਨੂੰ ਕਹਿੰਦੇ ਕਿ ਰਿਆਸਤ ਨਾਂ ਦੇ ਬੰਦੇ ਨੂੰ ਜਿੰਦਾ ਲੈ ਕੇ ਆਉਣਾ ਆ। ਬਟ ਜੋਨ ਇਬ੍ਰਾਹਿਮ ਉੱਥੇ ਫਾਈਟਿੰਗ ਕਰਕੇ ਰਿਆਸਤ ਨਾਂ ਦੇ ਬੰਦੇ ਨੂੰ ਉੱਥੋਂ ਲੈ ਜਾਂਦਾ ਆ, ਅਤੇ ਇੱਕ ਛੋਟੇ ਜਿਹੇ ਕਬਾਲਖਾਨੇ ਵਿੱਚ ਲਿਜਾ ਕੇ ਵੀਡੀਓ ਕਾਲ ਕਰਦਾ ਆ ਆਪਣੇ ਉਹਨਾਂ ਨੂੰ ਸੈਨਿਕ ਆਪਣੇ ਇੰਡੀਅਨ ਆਰਮੀ ਵਾਲਿਆਂ ਨੂੰ, ਅਤੇ ਕਹਿੰਦਾ ਆ ਕਿ ਮੈਂ ਇਹਨੂੰ ਜਿੰਦਾ ਨਹੀਂ ਛੱਡਣਾ, ਤੁਸੀਂ ਜੋ ਮਰਜ਼ੀ ਕਰ ਲਓ। ਉਹ ਕਹਿੰਦੇ ਸਾਨੂੰ ਜਿੰਦਾ ਚਾਹੀਦਾ, ਇੱਕ ਇਨਫੋਰਮੇਸ਼ਨ ਬਹੁਤਾ ਭਰਾ ਬਣ ਕੇ ਆ ਜਾ। ਜੋਨ ਇਬ੍ਰਾਹਿਮ ਕਹਿੰਦਾ ਨਹੀਂ, ਇਹਨਾਂ ਨੇ ਮਾਰੀ ਹੋਈ ਆ ਤਮੰਨਾ ਭਾਟੀਆ, ਯਾਨੀ ਕਿ ਤਮੰਨਾ ਭਾਟੀਆ ਵਾਲਾ ਤੁਹਾਨੂੰ ਸੀਨ ਦੱਸਦੇ ਹਾਂ ਕਿ ਕੀ ਚੱਕਰ ਆ। ਫਿਲਮ ਵਿੱਚ ਫਿਰ ਨਾ ਰਿਆਜ਼ਤ ਨਾਂ ਦੇ ਬੰਦੇ ਨੂੰ ਇਹ ਮਾਰ ਦਿੰਦਾ, ਸਿਰ ਕੱਟ ਕੇ ਲਿਆਉਂਦਾ ਇੰਡੀਅਨ ਆਰਮੀ ਕੋਲ। ਉਹ ਕਹਿੰਦੇ ਕਿ ਤੂੰ ਸਾਡਾ ਕਹਿਣਾ ਨਹੀਂ ਮੰਨਿਆ, ਉਹਨੂੰ ਜਿੰਦਾ ਨਹੀਂ ਲੈ ਕੇ ਆਇਆ, ਤਾਂ ਇਹਨੂੰ ਕੱਟ ਦਿੰਦੇ ਆ ਜੀ ਆਰਮੀ ਵਿੱਚੋਂ ਬਾਹਰ।
ਹੁਣ ਜਦੋਂ ਆਰਮੀ ਵਿੱਚੋਂ ਇਹਨੂੰ ਕੱਢ ਦਿੰਦੇ ਆ ਜੀ ਬਾਹਰ, ਤਾਂ ਉਹ ਤੋਂ ਬਾਅਦ ਇਹਦਾ ਜਿਹੜਾ ਹੁੰਦਾ ਆ ਜੀ ਦਿਲ ਟੁੱਟਿਆ ਹੁੰਦਾ ਆ, ਕਿਉਂਕਿ ਦਿਲ 'ਤੇ ਤਾਂ ਪਹਿਲਾਂ ਟੁੱਟਿਆ ਹੁੰਦਾ। ਹੁਣ ਤਮੰਨਾ ਭਾਟੀਆ ਦਾ ਫਿਲਮ ਵਿੱਚ ਕੀ ਰੋਲ ਆ? ਤਮੰਨਾ ਭਾਟੀਆ ਦਾ ਫਿਲਮ 'ਚ ਰੋਲ ਹੈਗਾ ਆ ਕਿ ਤਮੰਨਾ ਭਾਟੀਆ ਕਸ਼ਮੀਰ ਜੀ ਦੀ ਪੋਸਟਿੰਗ ਹੁੰਦੀ ਆ, ਤਮੰਨਾ ਭਾਟੀਆ ਵੀ ਇੰਡੀਅਨ ਫੋਰਸ ਵੱਲੋਂ ਇਹਦੇ ਨਾਲ ਜੁਆਇਨ ਕੀਤੀ ਹੁੰਦੀ ਉਹਨੇ, ਤਾਂ ਉਹ ਜਾਂਦੀ ਆ ਕਸ਼ਮੀਰ ਦੇ ਵਿੱਚ ਪਾਕਿਸਤਾਨੀ ਆਰਮੀ ਕੋਲ ਉਹਨਾਂ ਦੀ ਇਨਫੋਰਮੇਸ਼ਨ ਲੈਣ ਲਈ, ਕਿਉਂਕਿ ਉਹ ਇੱਕ ਸਿਵੀਲੀਅਨ ਯਾਨੀ ਕਿ ਆਮ ਆਦਮੀ ਬਣ ਕੇ ਜਾਂਦੀ ਆ। ਬਟ ਉੱਥੇ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇੰਡੀਅਨ ਫੋਰਸ ਵਾਲਿਆਂ ਨੇ ਭੇਜੀ ਆ, ਤਾਂ ਉਹਦਾ ਗਲਾ ਕੱਟ ਕੇ ਉਹਨੂੰ ਮਾਰ ਦਿੰਦੇ ਆ। ਉਹ ਮਾਰਿਆ ਹੁੰਦਾ ਰਿਆਜ਼ ਦੇ ਨਾਂ 'ਤੇ। ਉਹ ਤੋਂ ਥੋੜ੍ਹੇ 8-9 ਮਹੀਨਿਆਂ ਬਾਅਦ ਜਦੋਂ ਦੁਬਾਰਾ ਇਹਨੂੰ ਮੌਕਾ ਮਿਲਦਾ ਆ ਉੱਥੇ ਜਾਣ ਦਾ, ਤਾਂ ਇਹਨੇ ਬਦਲਾ ਲੈਣਾ ਹੁੰਦਾ ਕਿ ਤਮੰਨਾ ਭਾਟੀਆ ਜਿਹੜੀ ਹੈਗੀ ਆ ਉਹਨਾਂ ਪਿਆਰ ਕਰਦਾ ਹੁੰਦਾ ਅਤੇ ਉਹਨਾਂ ਨੇ ਵਿਆਹ ਵੀ ਕਰਾਉਣਾ ਹੁੰਦਾ। ਬਟ ਤਮੰਨਾ ਭਾਟੀਆ ਉਹ ਤੋਂ ਪਹਿਲਾਂ ਹੀ ਮਰ ਜਾਂਦੀ ਆ ਰਿਆਜ਼ਤ ਨਾਂ ਦੇ ਬੰਦੇ ਕੋਲੋਂ। ਹੁਣ ਜੋਨ ਅਬਰਾਹਿਮ ਜਦੋਂ ਉਹਨੂੰ ਮੌਕਾ ਮਿਲਦਾ ਉਸ ਮਿਸ਼ਨ 'ਤੇ ਜਾਣ ਦਾ, ਅਤੇ ਜੋਨ ਅਬਰਾਹਿਮ ਜਾਂਦੇ ਹੀ ਰਿਆਜ਼ਤ ਨੂੰ ਉੱਥੋਂ ਚੱਕ ਕੇ ਬਾਹਰ ਲੈ ਕੇ ਉਹਦਾ ਸਿਰ ਕੱਟ ਕੇ ਹੀ ਮਾਰਦਾ ਜਿੱਦਾਂ ਉਹਨੇ ਤਮੰਨਾ ਭਾਟੀ ਨੂੰ ਮਾਰਿਆ ਹੁੰਦਾ। ਤਾਂ ਇਹ ਸੀ ਸਟੋਰੀ ਤਮੰਨਾ ਭਾਟੀਆ ਦੀ। ਹੁਣ ਜੋਨ ਅਬਰਾਹਿਮ ਬਦਲਾ ਲੈ ਲੈਂਦਾ ਰਿਆਜ਼ਤ ਤੋਂ, ਬਟ ਇੰਡੀਅਨ ਆਰਮੀ ਕਹਿੰਦੀ ਸਾਨੂੰ ਕੋਈ ਇਨਫੋਰਮੇਸ਼ਨ ਬਹੁਤ ਚਾਹੀਦੀ ਸੀ, ਤਾਂ ਉਹ ਜੋਨ ਅਬਰਾਹਿਮ ਨੂੰ ਬਾਹਰ ਕੱਢ ਦਿੰਦੇ ਆ। ਜੋਨ ਅਬਰਾਹਿਮ ਰਾਜਸਥਾਨ ਦੇ ਵਿੱਚ ਵਾਪਸ ਆ ਜਾਂਦਾ ਭਰਮੌਰ ਵਿੱਚ, ਜਿੱਥੇ ਬੇਦਾ ਹੁਣੀ ਰਹਿੰਦੀ ਆ, ਅਤੇ ਜਾਤ ਪਾਤ ਦਾ ਜਿਹੜਾ ਚੱਲਦਾ ਜਤਿੰਦਰ ਕਰਕੇ। ਇਹਦਾ ਪਿਓ ਫਿਰ ਜੋਨ ਅਬਰਾਹਿਮ ਦਾ ਜਿਹੜਾ ਹੈਗਾ ਆ ਉੱਥੇ ਇਕੱਲਾ ਰਹਿੰਦਾ ਹੁੰਦਾ, ਅਤੇ ਇਹਨੂੰ ਕਹਿੰਦਾ ਤੂੰ ਸਾਲਾ ਗੁੱਸੇ ਵਾਲਾ ਇੰਨਾ ਬੰਦਾ, ਤੂੰ ਆਇਆ ਕਿੱਥੇ ਕਰਨਾ, ਠੇਂਗਾ ਲੈਣ ਆਇਆ? ਇਹ ਕਹਿੰਦਾ ਮੈਨੂੰ ਕਿਤੇ ਕੰਮ ਲਵਾ ਦੇ, ਤਾਂ ਇਹਨੂੰ ਕੰਮ ਲਵਾ ਦਿੰਦਾ ਇਹਦਾ ਪਿਓ ਇੱਕ ਸਕੂਲ ਦੇ ਵਿੱਚ ਬੋਕਸਿੰਗ ਵਾਸਤੇ, ਜਿੱਥੇ ਬੋਕਸਿੰਗ ਕੀਤੀ ਜਾਂਦੀ ਆ ਉੱਥੇ ਬੋਕਸਿੰਗ ਕਰਦੇ ਹੋਏ ਸਕੂਲੇ ਪੜ੍ਹਦੇ ਹੋਏ ਨਿਆਣੇ ਸਾਰੇ ਕਰਦੇ ਆ ਮੁੰਡੇ ਸਾਰੇ, ਠੀਕ ਆ ਜੀ। ਬਟ ਬੇਦਾ ਨਾਂ ਦੀ ਕੁੜੀ ਕੀ ਹੁੰਦੀ ਆ, ਬੇਦਾ ਨਾਂ ਦੀ ਕੁੜੀ ਉੱਥੇ ਜਦੋਂ ਜਾਂਦੀ ਆ ਤਾਂ ਉਹਨੂੰ ਬੋਕਸਿੰਗ ਦਾ ਸ਼ੌਂਕ ਪੈ ਜਾਂਦਾ। ਉੱਥੇ ਜੋਨ ਅਬਰਾਹਿਮ ਅਸਿਸਟੈਂਟ ਕੋਚ ਦੇ ਨਾਂ 'ਤੇ ਆਇਆ ਹੁੰਦਾ ਅਤੇ ਜੁਆਇਨ ਕਰ ਲੈਂਦਾ ਅਸਿਸਟੈਂਟ ਕੋਚ ਦੇ ਤੌਰ 'ਤੇ। ਅਤੇ ਇਹ ਤੋਂ ਉੱਪਰ ਇੱਕ ਕੋਚ ਹੁੰਦਾ ਜਿਹਦਾ ਨਾਮ ਹੁੰਦਾ ਰਮੇਸ਼, ਠੀਕ ਹੈ ਜੀ। ਰਮੇਸ਼ ਕੋਚ ਮੇਨ, ਉਹ ਤੋਂ ਥੱਲੇ ਜਿਹੜਾ ਹੈਗਾ ਅਸਿਸਟੈਂਟ ਕੋਚ ਆਪਣਾ ਅਭਿਮਨਿਊ ਜੋਨ ਅਬਰਾਹਿਮ। ਤਾਂ ਉੱਥੇ ਬੇਦਾ ਨਾਂ ਦੀ ਕੁੜੀ ਆਉਂਦੀ ਆ ਅਤੇ ਜੁਆਇਨਿੰਗ ਲਈ ਆਉਂਦੀ ਆ, ਬਟ 8 ਦੇ 8 ਦੇ 9 ਜਿਹੜੇ ਮੁੰਡੇ ਉਹਦੇ ਸਾਰਿਆਂ ਨੂੰ ਜੁਆਇਨਿੰਗ ਕਰਾ ਲੈਂਦੇ ਕਿ ਬੋਕਸਿੰਗ ਲਈ ਤੁਸੀਂ ਸਿਲੈਕਟ ਹੋ ਗਏ। ਬਟ ਬੇਦਾ ਨਾਂ ਦੀ ਕੁੜੀ ਦੀ ਬੇਇੱਜ਼ਤੀ ਕਰਕੇ ਉਹਨੂੰ ਕੱਢ ਦਿੰਦਾ ਆ ਜਤਿੰਦਰ ਦਾ ਜਿਹੜਾ ਪ੍ਰਧਾਨ ਦਾ ਭਰਾ ਛੋਟਾ ਹੁੰਦਾ, ਉਹਦੀ ਬੜੀ ਬੇਇੱਜ਼ਤੀ ਕਰਦਾ, ਵੈਸੇ ਕੁੜੀਆਂ ਦੀ ਇੱਜ਼ਤ ਨਹੀਂ ਕਰਦਾ ਹੁੰਦਾ ਉਹ, ਤਾਂ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਭੇਜ ਦਿੰਦਾ। ਬੇਦਾ ਨਾਂ ਦੀ ਕੁੜੀ ਰੋਂਦੀ ਬਾਹਰ ਜਾ ਕੇ, ਉਹਦੇ ਰੋਣ ਤੋਂ ਬਾਅਦ ਬੇਦਾ ਨਾਂ ਦੀ ਕੁੜੀ ਦੇ ਰੋਣ ਤੋਂ ਬਾਅਦ ਥੋੜ੍ਹਾ ਜਿਹਾ ਜੋਨ ਅਬਰਾਹਿਮ ਦੇਖਦਾ ਕਿ ਕੁੜੀ ਨੂੰ ਦਾ ਸਿੱਖਣਾ ਚਾਹੀਦਾ ਆ, ਅਤੇ ਜੋਨ ਅਬਰਾਹਿਮ ਕੀ ਕਰਦਾ ਆਪਣੇ ਹਾਰਲੇ ਜਿਹੜਾ ਹੈਗਾ ਆ ਹਾਰਲੇ ਨੂੰ ਸਾਫ਼ ਕਰਦਾ ਹੁੰਦਾ। ਅਤੇ ਇੰਨੇ ਵਿੱਚ ਬੇਦਾ ਨਾਂ ਦੀ ਕੁੜੀ ਕਹਿੰਦੀ ਕਿ ਤੁਸੀਂ ਮੈਨੂੰ ਸਿਖਾ ਸਕਦੇ ਹੋ? ਇਹ ਕਹਿੰਦਾ ਚੱਲ ਕੋਈ ਨਹੀਂ ਦੇਖੂੰਗਾ। ਇਹਨੂੰ ਥੋੜ੍ਹਾ ਜਿਹਾ ਤਰਸ ਆ ਜਾਂਦਾ ਬੇਦਾ ਨਾਂ ਦੀ ਕੁੜੀ 'ਤੇ। ਜੋਨ ਅਬਰਾਹਿਮ ਬਹਿਕਿਆ ਹੁੰਦਾ ਅਤੇ ਤਮੰਨਾ ਭਾਟੀਆ ਦਾ ਵਿਚਾਰ ਚੱਲ ਗਈ ਜਿਹਨੂੰ ਪਿਆਰ ਕਰਦਾ ਹੁੰਦਾ, ਆਰਮੀ 'ਚੋਂ ਵੀ ਇਹਨੂੰ ਕੱਢ ਦਿੰਦੇ। ਹੁਣ ਰਾਜਸਥਾਨ ਦੇ ਭਰਮੌਰ ਵਿੱਚ ਵਿਚਾਰਾ ਬਸ ਬੋਕਸਿੰਗ ਹੀ ਸਿਖਾਉਣ ਵਾਸਤੇ ਅਸਿਸਟੈਂਟ ਕੋਚ ਬਣਿਆ ਹੁੰਦਾ ਰਮੇਸ਼ ਦੇ ਥੱਲੇ। ਅਤੇ ਹੁਣ ਹੁੰਦਾ ਕੀ ਹੈਗਾ ਆ, ਕੁੜੀ ਬੇਦਾ ਆਪਣੇ ਪਿਓ ਨਾਲ ਗੱਲ ਕਰਦੀ ਘਰੇ ਕਿ ਮੈਂ ਬੋਕਸਿੰਗ ਸਿੱਖਣੀ, ਇੱਕ 10,000 ਰੁਪਏ ਦਿਓ ਆਪਣਾ। ਉਹਦਾ ਪਿਓ ਕਹਿੰਦਾ ਚਲ 10,000 ਦੇ ਦੇਣਾ ਆ, ਕੀ ਕਰਨੇ? ਕਹਿੰਦੇ ਬੋਕਸਿੰਗ ਵਾਲੇ ਬੂਟ ਲੈਣੇ ਆ। ਉਹ ਤੋਂ ਅਗਲੇ ਦਿਨ ਕੀ ਕਰਦੀ ਕੁੜੀ, ਬੋਕਸਿੰਗ ਵਾਲੇ ਜਿਹੜੇ ਬੂਟ ਆ ਉਹ ਲੈ ਕੇ ਲੈਣ ਚੱਲੀ ਹੁੰਦੀ ਸਕੂਟਰੀ ਆਪਣੀ 'ਤੇ। ਅਤੇ ਜਿਹੜਾ ਜਤਿੰਦਰ ਦਾ ਭਰਾ ਹੁੰਦਾ ਜਿਹਨੇ ਉਹਨੂੰ ਕੱਢਿਆ ਹੁੰਦਾ ਬੋਕਸਿੰਗ ਤੋਂ ਕਿ ਤੂੰ ਬੋਕਸਿੰਗ ਨਹੀਂ ਕਰ ਸਕਦੀ, ਜਾ ਕੇ ਝਾੜੂ ਪੋਚੇ ਮਾਰ, ਠੀਕ ਹੈ ਜੀ। ਉਹ ਰਸਤੇ ਜਾਂਦਾ ਹੁੰਦਾ ਆਪਣੀ ਗੱਡੀ 'ਚ, ਅਤੇ ਉਹ ਦੇਖ ਲੈਂਦਾ ਕਿ ਕਿੱਥੇ ਜਾਂਦੀ ਪਈ ਉਹ ਰਸਤੇ 'ਚ ਇਹਨੂੰ ਘੇਰ ਕੇ। ਇਹ ਕਹਿੰਦਾ ਕਿੱਥੇ ਚੱਲੀ? ਕਹਿੰਦੀ ਮੈਂ ਬੂਟ ਲੈਣ ਚੱਲੀ ਬੋਕਸਿੰਗ ਵਾਲੇ। ਉਹਦੇ ਪੈਸੇ ਪਾੜ ਦਿੰਦਾ ਅਤੇ ਕੁੜੀ ਦੇ 2-3 ਮੁੱਕੇ ਰੱਜ ਕੇ ਮਾਰਦਾ, ਕੁੜੀ ਦੇ ਕੱਪੜੇ ਵੀ ਥੋੜ੍ਹੇ ਬਹੁਤੇ ਪਾੜ ਦਿੰਦਾ। ਤਾਂ ਉੱਥੋਂ ਬਜਾਏ ਰੋਂਦੀ ਰੋਂਦੀ ਜਾਂਦੀ ਜੋਨ ਅਬਰਾਹਿਮ ਤੋਂ, ਕਹਿੰਦੀ ਮੈਨੇ ਇੱਦਾਂ ਕੀਤਾ ਆ ਇੱਦਾਂ ਕੀਤਾ। ਉਹ ਵਿਚਾਰਾ ਫਿਰ ਜੋਨ ਅਬਰਾਹਿਮ ਗੁੱਸੇ 'ਚ ਸੀਗਾ, ਕਹਿੰਦਾ ਬਦਲਾ ਲੈਣਾ। ਜੋਨ ਅਬਰਾਹਿਮ ਆਪਣਾ ਮੂੰਹ ਲਪੇਟ ਕੇ ਜਾਂਦਾ ਅਤੇ ਉੱਥੇ ਮੋਨੀ ਰੋਏ ਦਾ ਜਿਹੜਾ ਆਈਟਮ ਸੌਂਗ, ਤੁਹਾਨੂੰ ਪਤਾ ਫਿਲਮ 'ਚ ਦਿਖਾਇਆ ਗਿਆ ਆਈਟਮ ਸੌਂਗ ਚੱਲਦਾ ਹੁੰਦਾ। ਆਈਟਮ ਸੌਂਗ ਦੇ ਖਤਮ ਹੁੰਦੇ ਹੀ ਜੋਨ ਅਬਰਾਹਿਮ ਜਤਿੰਦਰ ਦੇ ਜਿਹੜਾ ਭਰਾ ਨੂੰ ਜਿਹਨੇ ਇਹਨਾਂ ਇੱਦਾਂ ਕੀਤਾ ਹੁੰਦਾ ਸਲੂਕ, ਉਹਨੂੰ ਇੰਨਾ ਕੁੱਟਦਾ ਕਿ ਉਹਦੇ ਨਾਲ ਦੇ 4 ਮੁੰਡੇ ਹੁੰਦੇ ਉਹਨਾਂ ਨੂੰ ਵੀ ਬੜਾ ਕੁੱਟਦਾ। ਕੁੱਟਣ ਤੋਂ ਬਾਅਦ ਹੁੰਦਾ ਕੀ ਹੈਗਾ ਜੀ,
ਉਹ ਸਾਰੇ ਲੱਭਣ ਲੱਭਣ ਕਿਹੜਾ ਬੰਦਾ ਆ, ਕਿੰਨੇ ਕੁੱਟਿਆ, ਲੇਕਿਨ ਕਿਸੇ ਨੂੰ ਪਤਾ ਨਹੀਂ ਲੱਗਦਾ। ਹੁਣ ਹੁੰਦਾ ਕੀ ਹੈਗਾ, ਇਹ ਪਰਸਨਲ ਟ੍ਰੇਨਿੰਗ ਦੇ ਲੱਭਣ ਦਾ ਬੇਦਾ ਨੂੰ ਬੋਕਸਿੰਗ ਦੀ, ਠੀਕ ਹੈ ਜੀ, ਕਿੱਦਣ ਮੈਂ ਬੋਕਸਰ ਬਣਾ ਕੇ ਰਹੂੰਗਾ। ਇੰਨੇ ਵਿੱਚ ਹੀ ਜਿਹੜਾ ਬੇਦਾ ਦਾ ਭਰਾ ਹੁੰਦਾ ਉਹ ਆਸ਼ਕੀ ਕਰ ਲੈਂਦਾ ਕਿਸੇ ਵੱਡੇ ਜਾਤ ਦੀ ਕੁੜੀ ਨਾਲ। ਇੰਨੇ ਵਿੱਚ ਸਾਰਾ ਪੈ ਜਾਂਦਾ ਸਿਆਪਾ, ਉਹ ਆਸ਼ਕੀ ਕਰ ਲੈਂਦਾ ਅਤੇ ਹੋਲੀ ਦਾ ਦਿਨ ਹੁੰਦਾ, ਹੋਲੀ ਦਿਨ ਉਹ ਆਸ਼ਕੀ ਕਰਦਾ ਕਰਦਾ ਇੱਕ ਕੰਧ ਦੇ ਨਾਲ ਲਾ ਕੇ ਆਪਣੀ ਜਿਹੜੀ ਸਹੇਲੀ ਨੂੰ ਉਹਨਾਂ ਕਿਸਿੰਗ ਸ਼ੁਰੂ ਕਰ ਦਿੰਦਾ। ਇੰਨੇ ਵਿੱਚ ਹੀ ਜਦੇ ਪ੍ਰਧਾਨ ਜਤਿੰਦਰ ਦਾ ਭਰਾ ਬੋਕਸਿੰਗ ਜਿੱਚੋਂ ਇਹਨੇ ਕੱਢਿਆ ਹੁੰਦਾ ਅਤੇ ਜਿਹਨੇ ਕੁੱਟਿਆ ਹੁੰਦਾ ਬੇਦਾ ਨੂੰ, ਉਹ ਮੁੰਡਾ ਆਉਂਦਾ ਅਤੇ ਕਹਿੰਦਾ ਕਿ ਲਓ ਜੀ ਵੱਡੀ ਜ਼ਿਆਦਾ ਕੁੜੀ ਨਾਲ ਲੱਗਾ ਪਿਆ, ਤਾਂ ਉਹ ਫਿਰ ਸਾਰੇ ਫੈਸਲਾ ਕਰਦੇ ਅਤੇ ਜਿਹੜਾ ਹੈਗਾ ਆ ਮਾਰ ਦਿੰਦੇ ਆ ਇਹਦੇ ਭਰਾ ਨੂੰ ਵੀ, ਅਤੇ ਜਿਹੜੀ ਕੁੜੀ ਨੂੰ ਪਿਆਰ ਕਰਦਾ ਹੁੰਦਾ ਉਹਨੂੰ ਵੀ ਮਾਰ ਦਿੰਦੇ, ਅਤੇ ਕਹਿੰਦੇ ਆ ਕਿ ਬੇਦਾ ਨੂੰ ਵੀ ਮਾਰ ਦਿਉ ਅਤੇ ਇਹਦੀ ਵੱਡੀ ਭੈਣ ਨੂੰ ਵੀ ਮਾਰ ਦਿਉ। ਇਹ ਦੋਵੇਂ ਉੱਥੋਂ ਦੌੜਦੀਆਂ ਵਿਚਾਰੀਆਂ, ਇੰਨਾ ਕੁਛ ਹੋ ਜਾਂਦਾ ਜਾਣੀ ਕਿ, ਠੀਕ ਹੈ ਜੀ, ਉੱਥੋਂ ਦੌੜਦੀਆਂ ਜਾਂਦੀਆਂ ਇੱਕ ਜਗ੍ਹਾ ਦੇ ਵਿੱਚ ਲੁੱਕ ਜਾਂਦੀਆਂ ਜਾ ਕੇ, ਉੱਥੋਂ ਇਹਦੀ ਵੱਡੀ ਭੈਣ ਕਹਿੰਦੀ ਤੂੰ ਨਿਕਲ, ਮੈਂ ਕਹਿੰਦੀ ਕੋਈ ਨਹੀਂ ਸੰਭਾਲ ਲੂੰਗੀ। ਬੇਦਾ ਨੂੰ ਉੱਥੋਂ ਦੌੜਾਉਂਦੀ ਉਹਦੀ ਵੱਡੀ ਭੈਣ, ਅਤੇ ਆਪ ਉਹਨਾਂ ਦੇ ਜੰਗਲ 'ਚ ਆਈਂਦੀ ਅਤੇ ਉਹ ਇਹਨੂੰ ਜਿੰਦਾ ਅੱਗ ਲਾ ਕੇ ਮਾਰ ਦਿੰਦੇ ਇਹਦੀ ਵੱਡੀ ਭੈਣ ਨੂੰ। ਇਹ ਜਾਂਦੀ ਫਿਰ ਜੋਨ ਰਹਿਮ ਕੋਲ, ਅਤੇ ਜੋਨ ਰਹਿਮ ਜਾਂਦਾ ਸਿੱਧੇ ਹੀ ਇਹਨੂੰ ਆਪਣੇ ਬੁਲਟ 'ਤੇ ਬਿਠਾ ਕੇ ਜਾਂਦਾ ਜਤਿੰਦਰ ਪ੍ਰਧਾਨ ਦੇ ਘਰ, ਕਹਿੰਦਾ ਇਹ ਮੇਰੀ ਰਕਸ਼ਕ ਆ, ਜੇ ਇਹਨੂੰ ਹੱਥ ਵੀ ਲਾਇਆ ਨਾ ਹੱਥ ਬਾਅਦ ਤਾਂ ਮੈਂ ਤੁਹਾਨੂੰ ਮਾਰ ਦੇਣਾ। ਉਹ ਕਹਿੰਦਾ ਸਾਲਿਆ, ਜਤਿੰਦਰ ਪ੍ਰਧਾਨ ਨੂੰ ਸਿੱਧੇ ਮੂੰਹ 'ਤੇ ਕਹਿੰਦਾ, ਕਹਿੰਦਾ ਸਾਲਿਆ ਮੇਰੇ ਕੋਲ ਕੀ ਕਰਨਾ ਆ ਤੂੰ, ਜੇ ਤੇ 'ਚ ਇੰਨੀ ਤਾੜ ਆ ਤੈਨੂੰ ਲੈ ਜਾਂਦਾ ਕਿਤੇ ਮੇਰੇ ਕੋਲ ਕਰਨਾ। ਕਹਿੰਦਾ ਮੈਂ ਪਹਿਲੀ ਵਾਰ ਗੱਲਬਾਤ ਸਮਝਾਉਣ ਆਉਂਦਾ ਹੁੰਦਾ ਕਿ ਗੱਲ ਨਾ ਜੇ ਮੂੰਹ ਬੋਲਣ ਨਾ ਅਗਲਾ ਸਮਝਦਾ ਸਮਝੇ, ਨਹੀਂ ਤਾਂ ਕਹਿੰਦਾ ਫਿਰ ਹੱਥ ਤਾਂ ਕਹਿੰਦਾ ਮੈਂ ਚੱਕ ਹੀ ਸਕਦਾ ਹਾਂ। ਫਿਰ ਚੱਲ ਜਾਂਦਾ ਉੱਥੇ ਜੋਨੂ ਰਹਿਮ। ਇੰਨੇ ਵਿੱਚ ਜੋਨੂ ਰਹਿਮ ਨੂੰ ਇੱਕ ਬੰਦਾ ਕਹਿੰਦਾ ਕਿ ਇਹਨੂੰ ਨਾ ਕੁੜੀ ਨੂੰ ਨਾ ਉਹਦੇ ਮਾਸਟਰ ਕੋਲ ਛੱਡਿਆ, ਉਹ ਸਰਕਾਰੀ ਨੌਕਰੀ ਕਰਦਾ ਈਵਨ ਡੈਡ, ਕਿ ਉਹਦੇ ਕੋਲ ਛੱਡਿਆ, ਬੰਦੇ ਕੋਲ ਵਧੀਆ ਰਹਿਣੀ ਆ ਸ਼ਹਿਰੋਂ ਬਾਹਰ, ਤਿੰਨ ਸ਼ਹਿਰ ਛੱਡ ਕੇ। ਜੋਨ ਰਹਿਮ ਉੱਥੋਂ ਕੀ ਕਹਿੰਦੇ ਆ ਆਪਣੇ ਐਂਬੂਲੈਂਸ ਜਿੱਦਾਂ ਹੁੰਦੀ ਸਰਕਾਰੀ ਹੋਸਪਿਟਲ ਦੀ, ਉਹ ਖਾਲੀ ਪਈ ਹੁੰਦੀ, ਉਹਨੂੰ ਉਹਦੇ ਵਿੱਚ ਬਿਠਾ ਕੇ ਇਹਨੂੰ ਲੈ ਕੇ ਚੱਲਦਾ ਉੱਥੋਂ। ਬਟ ਜਿਹੜਾ ਜਤਿੰਦਰ ਆ, ਜਤਿੰਦਰ ਆਪਣੇ ਭਰਾ ਨੂੰ ਭੇਜ ਦਿੰਦਾ ਇਹਦੇ ਪਿੱਛੇ, ਪੁਲਿਸ ਨੂੰ ਵੀ ਇਹਦੇ ਪਿੱਛੇ ਭੇਜ ਦਿੰਦਾ ਕਿ ਇਹਨਾਂ ਨੂੰ ਰਸਤੇ 'ਚ ਹੀ ਮਾਰ ਦਿਉ। ਰਸਤੇ ਵਿੱਚ ਐਂਬੂਲੈਂਸ ਦੇ ਵਿੱਚ ਜਾਂਦੇ ਹੋਏ ਇਹਨਾਂ ਦੇ ਨਾਲ ਫਾਈਟਿੰਗ ਹੁੰਦੀ ਆ ਜਤਿੰਦਰ ਦੇ ਭਰਾ ਦੀ, ਅਤੇ ਜਤਿੰਦਰ ਦੇ ਭਰਾ ਨੂੰ ਵੀ ਇਹਦੀ ਗੱਡੀ ਦਾ ਜਿਹੜਾ ਹੈਗਾ ਆ ਹੈਂਡਲ ਪੱਟ ਦਿੰਦਾ ਹੈ, ਠੀਕ ਹੈ ਜੀ, ਅਤੇ ਪੁਲਿਸ ਵਾਲਿਆਂ ਨੂੰ ਵੀ ਬੜਾ ਇਹ ਜਿੱਦਾਂ ਕਿ ਉਹਨਾਂ ਦੀ ਗੱਡੀਆਂ ਫੋੜ ਦਿੰਦਾ। ਉਹ ਤੋਂ ਬਾਅਦ ਇਹ ਲੈ ਜਾਂਦਾ ਕੁੜੀ ਨੂੰ ਉਹਦੇ ਮਾਸਟਰ ਘੜੇ, ਜੋ ਮਾਸਟਰ ਘੜੇ ਉਹਨੂੰ ਲੈ ਜਾਂਦਾ ਬੇਦਾ ਨੂੰ। ਬੇਦਾ ਦਾ ਮਾਸਟਰ ਹੁੰਦਾ ਲਾਲਚੀ, ਉਹਨੂੰ 2 ਲੱਖ ਦੀ ਔਫਰ ਆਉਂਦੀ ਆ ਕਿ ਦੱਸ ਦੇ ਤੇਰੇ ਕੋਲ ਆਈ ਹੈ ਬੇਦਾ, ਅਤੇ ਉਹ ਕਹਿੰਦਾ ਹਾਂ ਮੇਰੇ ਤੋਂ ਆਈ ਆ, ਅਤੇ ਉਹ ਪਾਣੀ ਭਰਨ ਦੇ ਬਹਾਨੇ ਘਰ 'ਚੋਂ ਬਾਹਰ ਨਿਕਲ ਜਾਂਦਾ ਅਤੇ ਇਹਨਾਂ 'ਤੇ ਕਰਾ ਦਿੰਦਾ ਹਮਲਾ, ਬੇਦਾ ਅਤੇ ਜੋਨ ਇਬ੍ਰਾਹਿਮ ਦੇ। ਉੱਥੇ ਵੀ ਜੋਨ ਇਬ੍ਰਾਹਿਮ ਦੀ ਫਿਰ ਦੁਬਾਰਾ ਫਾਈਟਿੰਗ ਹੁੰਦੀ, ਅਤੇ ਬੇਦਾ ਨੂੰ ਬਚਾ ਕੇ ਉੱਥੋਂ ਲਿਆਂਦਾ ਕੋਰਟ 'ਤੇ। ਕੋਰਟ 'ਤੇ ਜਦੋਂ ਲੈ ਆਉਂਦਾ ਨਾ, ਰਸਤੇ ਵਿੱਚ ਫਿਰ ਬੇਦਾ ਨੂੰ ਫੜ ਲੈਂਦਾ ਉਹ ਵਾਲਾ ਆਪਣੇ ਜਤਿੰਦਰ ਦਾ ਭਰਾ, ਜਤਿੰਦਰ ਪ੍ਰਧਾਨ ਦਾ ਭਰਾ, ਠੀਕ ਹੈ ਜੀ। ਬਟ ਇਸ ਵਾਰ ਕੀ ਹੁੰਦਾ ਆ, ਜੋਨ ਇਬ੍ਰਾਹਿਮ ਜਤਿੰਦਰ ਦੇ ਭਰਾ ਨੂੰ ਜਾਨੋ ਮਾਰ ਦਿੰਦਾ। ਉਹ ਤੋਂ ਬਾਅਦ ਜੋ ਕੋਰਟ ਵਿੱਚ ਜਾਂਦਾ ਤਾਂ ਕੋਰਟ ਵਿੱਚ ਪਤਾ ਲੱਗਦਾ ਕਿ ਜਤਿੰਦਰ ਵੀ ਆ ਰਿਹਾ ਪਿੱਛੇ। ਕੋਰਟ ਦੇ ਵਿੱਚ ਆਖਰੀ ਫੈਸਲਾ ਹੁੰਦਾ ਆ ਜਤਿੰਦਰ ਅਤੇ ਜਿਹੜਾ ਹੈਗਾ ਆ ਜੀ ਆਪਣਾ ਕੀ ਕਹਿੰਦੇ ਆ ਅਭਿਮਨਿਊ ਜੋਨ ਇਬ੍ਰਾਹਿਮ, ਦੋਵਾਂ ਵਿੱਚ ਹੁੰਦੀ ਆ ਫਾਈਟਿੰਗ। ਅਤੇ ਜਿਹੜਾ ਹੈਗਾ ਆ ਜਤਿੰਦਰ ਪ੍ਰਧਾਨ ਇਹਦੇ 8 ਗੋਲੀਆਂ ਮਾਰਦਾ ਜੋਨ ਇਬ੍ਰਾਹਿਮ ਦੇ, ਅਤੇ ਜੋਨ ਇਬ੍ਰਾਹਿਮ ਨੂੰ ਉੱਥੇ ਢੇਰ ਹੋ ਜਾਂਦਾ। ਬਟ ਜਦੋਂ ਬੇਦਾ ਨੂੰ ਮਾਰਨ ਜਾਂਦਾ ਜਤਿੰਦਰ ਕਿ ਹਾਂ ਲੈ ਤੇ ਰਕਸ਼ਕ ਤਾਂ ਮੈਂ ਮਾਰਦਾ ਬੜਾ ਤੜ ਦਿਖਾਉਂਦਾ ਇਹ ਫੌਜੀ, ਜੋ ਕਹਿੰਦਾ ਲੈ ਫੌਜੀ ਇੱਦਾਂ ਫੌਜੀ ਉੱਦਾਂ, ਇੰਨੇ ਵਿੱਚ ਜੋਨ ਇਬ੍ਰਾਹਿਮ ਆਪਣਾ ਹੱਥ ਦਿਖਾਉਂਦਾ ਇੱਦਾਂ ਜਿੱਦਾਂ ਹੀਰੋ ਤੁਹਾਨੂੰ ਦਿਖਾਉਂਦੇ ਆ ਕਿ ਇੰਨੀਆਂ ਗੋਲੀਆਂ ਖਾਣ ਤੋਂ ਬਾਅਦ ਵੀ ਉੱਠ ਜਾਂਦਾ। ਜੋਨ ਇਬ੍ਰਾਹਿਮ ਉੱਠਦਾ, ਉੱਠ ਕੇ ਸਿੱਧੇ ਆਉਂਦੇ ਹੀ ਇਹਨੂੰ ਪੈਰ ਫੜ ਕੇ ਇਹਨੂੰ ਉੱਪਰ ਨੂੰ ਚੱਕਦਾ ਅਤੇ ਇਹਦੇ 3 ਗੋਲੀਆਂ ਮਾਰਦਾ ਅਤੇ ਮਾਰ ਦਿੰਦਾ, ਅਤੇ ਬੇਦਾ ਨੂੰ ਕਹਿੰਦਾ ਜਾ ਜੱਜ ਕੋਲ ਅਤੇ ਆਪਣੀ ਰਿਹਾਈ ਮੰਗਲਾ, ਕਿ ਕਹਿੰਦੇ ਕਿ ਮੈਂ ਕੁਛ ਨਹੀਂ ਕੀਤਾ ਹੈਗਾ। ਅਤੇ ਇੰਨੇ ਵਿੱਚ ਜੋਨ ਇਬ੍ਰਾਹਿਮ ਉੱਥੇ ਵਿਚਾਰਾ ਇੱਦਾਂ ਜਿੱਦਾਂ ਮੈਂ ਨਹੀਂ ਬੈਠਾ ਇੱਦਾਂ ਬੈਠੇ ਬੈਠੇ ਵਿਚਾਰਾ ਮਰ ਜਾਂਦਾ, ਅਤੇ ਬੇਦਾ ਕਹਿੰਦੀ ਲਓ ਜੀ ਮੇਰੇ ਕਰਕੇ ਉਹ ਮਰ ਗਿਆ। ਬਟ ਪ੍ਰਧਾਨ ਨੂੰ ਵੀ ਮਾਰ ਦਿੰਦਾ ਸਾਰਾ ਕੁਝ, ਜਦੋਂ ਖਤਮ ਕਰ ਦਿੰਦਾ ਜਾਤ ਪਾਤ ਦਾ ਰੋਲਾ ਸਾਰਾ ਖਤਮ ਕਰ ਦਿੰਦਾ। ਅਤੇ ਤਾਂ ਫਿਲਮ ਦਾ ਨਾਮ ਪਾਇਆ ਬੇਦਾ, ਕਿ ਬੇਦਾ ਨਾਂ ਦੀ ਕੁੜੀ ਨੂੰ ਬਚਾਉਣ ਪਿੱਛੇ ਜੋਨ ਇਬ੍ਰਾਹਿਮ ਵੀ ਮਰ ਗਿਆ, ਅਤੇ ਤਮੰਨਾ ਭਾਟੀ ਦਾ ਵਿਚਾਰੀ ਪਹਿਲੇ ਮਰ ਗਈ, ਹੀਰੋਇਨ ਵੀ ਮਰ ਗਈ, ਹੀਰੋ ਵੀ ਮਰ ਗਿਆ। ਬਟ ਜਿਹੜੀ ਬੇਦਾ ਨਾਂ ਦੀ ਕੁੜੀ ਆ ਉਹਨੂੰ ਤਾਂ ਇਨਸਾਫ ਦੇ ਗਿਆ, ਅਤੇ ਕੁੜੀ ਜੱਜ ਉਹਨੂੰ ਕਹਿੰਦਾ ਕਿ ਜੱਜ ਕੋਲ ਉਹਨੂੰ ਅਨੁਮਤੀ ਮਿਲ ਜਾਂਦੀ ਕਿ ਤੂੰ ਕੁਛ ਨਹੀਂ ਕੀਤਾ, ਤੈਨੂੰ ਪੂਰੀ ਸਿਕਿਉਰਟੀ ਵੀ ਸਾਡੇ ਕੋਲ ਮਿਲੂਗੀ, ਅਤੇ ਜਾਤ ਪਾਤ ਦੇ ਨਾਂ 'ਤੇ ਜਿਹੜਾ ਛੋਟੀ ਜਾਤ ਦਾ ਵੱਡੀ ਜਾਤ ਦੇ ਨਾਲ ਵਿਆਹ ਕਰਾ ਸਕਦਾ ਆ। ਅਤੇ ਇਹੀ ਫਿਲਮ ਦਾ ਸੀਨ ਆ, ਬਾਕੀ ਫਿਲਮ 'ਤੇ ਥੋੜ੍ਹਾ
ਇੱਕ ਘੰਟੇ ਫਿਲਮ ਥੋੜ੍ਹੀ ਬੋਰਿੰਗ ਜਿਹੀ ਲੱਗਦੀ ਹੈ ਕਿਉਂਕਿ ਕੁਛ ਖਾਸ ਨਹੀਂ ਹੈਗੀ। ਬਾਕੀ ਫਿਲਮ 'ਤੇ ਜੋਨ ਇਬਰਾਹਿਮ ਦਾ ਆਪਾਂ ਫੈਨ ਹਾਂ ਸ਼ੁਰੂ ਤੋਂ, ਅਤੇ ਜੋਨ ਇਬਰਾਹਿਮ ਸਰ ਨੂੰ ਰਿਸਪੈਕਟ ਦਿਲੋਂ, ਅਤੇ ਚੈਨਲ 'ਤੇ ਜੇ ਨਵੇਂ ਆਏ ਨੇ ਲਾਈਕ ਕਰਨ, ਸਬਸਕ੍ਰਾਈਬ ਕਰਨ ਅਤੇ ਕਮੈਂਟ ਕਰਨ ਅਤੇ ਕਿੱਦਾਂ ਲੱਗੀ ਤੁਹਾਨੂੰ, ਅਤੇ ਰਿਵਿਊ ਮੈਂ ਤੁਹਾਨੂੰ ਫਿਲਮ ਤਾਂ ਆਪ ਰਿਹਾ 300 ਰੁਪਏ ਖਰਚਿਆ ਤੁਹਾਡੇ ਕਰਕੇ ਸਿਨੇਮੇ ਜਾ ਕੇ। ਧੰਨਵਾਦ ਜੀ।